कर सकते, बट साह नहीं आऊगा, साह नहीं जाऊगा शरीर का, तो फिर तो यकीनन शरीर चलना बंद हो जाएगा। सो फेफड़ियां की जे केयर नहीं है तो कहो मुसीबत आउंदियां ने, खास तौर पर ऐसिया बीमारियां जिहड़ियां साडे समाज दे विच भी अणगहली का भी शिकार ने, और उहदे उत्ते किंतु परंतु भी किया जाता जे किसी बंदे नूं बीमारी का पता लगता है, जिहड़ी तपदिक या टीबी वर्गी बीमारी है। सो इस दे बारे चर्चा करने वास्ते असीं शख्सियत नूं सद्दा दिता है। डॉक्टर सुनील मेहरा साडे विचकार मौजूद ने, जिहड़े कि पल्मोनरी मैडिसन के एक्सपर्ट ने और नाल ही क्रिटिकल केयर के माहर ने। डॉक्टर साहब थैंक यू सो मच, तुसीं इन्ना वक्त कढिया साडे वास्ते। और मैनूं लगदा है कि जिहड़ा मैं ये गल कीती है, शायद तुहाडा तजर्बा बहुत लंबा कई दहाकियां दा है, ਅੰਮ੍ਰਿਤਸਰ ਤੋਂ ਲੈ ਕੇ ਅਮਰੀਕਾ ਤੱਕ, ਕਿ ਜੇ ਕਿਸੇ ਨੂੰ ਟੀਬੀ ਹੋਣ ਦਾ ਪਤਾ ਵੀ ਲੱਗਦਾ ਹੈ ਤੇ ਆਲਾ ਦੁਆਲਾ ਉੱਥੋਂ ਪਾਸਾ ਵੱਟਣ ਲੱਗ ਜਾਂਦਾ ਆ। ਇਹ ਬੜੀ ਪ੍ਰੋਬਲਮ ਹੈ, ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ। ਇਹ ਮੈਂ ਲੁਕਿੰਗ ਬੈਕ ਜਦੋਂ ਮੈਂ ਅੰਮ੍ਰਿਤਸਰ ਸੀਗਾ ਕਿ ਲੋਕੀ ਇੱਕ ਤਾਂ ਡਾਕਟਰ ਕੋਲ ਜਾਣਾ ਨਹੀਂ ਚਾਹੁੰਦੇ, ਜੇ ਜਾਂਦੇ ਨੇ ਤੇ ਦਵਾਈ ਪੂਰੀ ਨਹੀਂ ਲੈਂਦੇ, ਉਹ ਦੂਸਰੇ ਨੂੰ ਦੱਸਣਾ ਨਹੀਂ ਚਾਹੁੰਦੇ, ਬਿਕੋਜ਼ ਇਹ ਡਿਜ਼ੀਜ਼ ਉਹੋ ਜਿਹੀ ਹੈ ਜਿਹਨੂੰ ਵਾਟ ਵੀ ਕਾਲ ਕੰਜ਼ੰਪਸ਼ਨ, ਕਿ ਜਿਹੜੀ ਬਾਡੀ ਨੂੰ ਬਿਲਕੁਲ ਸੁਖਾ ਦਿੰਦੀ ਹੈ। ਦੇਰ ਲੋਟ ਆਫ ਕੰਪਲੀਕੇਸ਼ਨਸ ਇਵਨ ਇਨਕਲੂਡਿੰਗ ਡੈਥ। ਪ੍ਰੋਬਲਮ ਹੈ ਕਿ ਲੋਕੀ ਦੱਸਣਾ ਚਾਹੁੰਦੇ ਕਿ ਫਿਰ ਲੋਕੀ ਉਹਨਾਂ ਨੂੰ ਅਵੋਇਡ ਕਰਦੇ ਨੇ, ਕਿਉਂਕਿ ਇਟ ਇਜ਼ ਅ ਡਿਜ਼ੀਜ਼ ਤੁਹਾਨੂੰ ਜਿੱਥੇ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ ਤਾਂ ਕਿ ਜਿਹੜੇ ਮਰੀਜ਼ ਹੈ ਉਹ ਇੱਕ ਦੂਜੇ ਨੂੰ ਨਾ ਇਨਫੈਕਸ਼ਨ ਸਪਰੈਡ। ਪਰ ਮੈਂ ਇੰਟਰਸਟਿੰਗ ਚੀਜ਼ ਮੈਨੂੰ ਇਹ ਪਤਾ ਲੱਗ ਰਹੀ ਹੈ ਕਿ ਯੂਐਸ ਦੇ ਵਿੱਚ ਵੀ ਇਹ ਡਿਜ਼ੀਜ਼ ਹਲੇ ਹੈਗੀ ਹੈ ਜਾਂ ਆ ਰਹੀ ਹੈ ਦੁਬਾਰਾ। It has resurged in last 10 years. It went up to almost 4,500 new patients every year. Now it is coming to a steady state again. क्योंकि पिछले 10 साल जिन्होंने बड़ी कोशिश की है कि ये डिजीज को कंट्रोल किया जाए। Most of the time a disease है immigrant population ਦੇ ਵਿੱਚ ਜਾਂ elderly ਜਿਹੜੇ patient sick ਨੇ ਉਹਨਾਂ ਦੇ ਵਿੱਚ ਹੈ। So ਇਸ ਕਰਕੇ they are working very hard and make sure ਕਿ ਜਿਹੜਾ ਮਰੀਜ਼ ਨੂੰ ਇੱਕ ਵਾਰੀ डिजीज पता लग जाए, उन्होंने जदों तक पूरी ट्रीटमेंट ना करें, they don't let him go, because there's a thing called DOT, direct observation treatment. They make sure कि मरीज जदों तक उसकी स्पूटम नेगेटिव ना हो जाए, उन्होंने हॉस्पिटल तो नहीं जान देंगे। अच्छा, जो हॉस्पिटल कर जाते, make sure there is a social worker and a health care guy who goes to their home and make sure they take medicine. ਤੇ ਇਹ ਆਮ ਤੌਰ ਤੇ ਜਿੰਨੇ ਕਿ ਲੱਛਣ ਸਾਨੂੰ ਪਤਾ ਉਹਦੇ ਚ ਹੁੰਦਾ ਸੀ ਵੀ ਜੇ ਲਗਾਤਾਰ ਖਾਂਸੀ ਚੱਲ ਰਹੀ ਹੈ ਤਾਂ ਇਦਾਂ ਦੀਆਂ ਚੀਜ਼ਾਂ ਤੇ ਧਿਆਨ ਦਿਓ। ਸੋ ਕਿਹੜੇ ਸਿੰਪਟਮਸ ਨੇ ਉਹ ਜਿੱਥੇ ਧਿਆਨ ਪਤਾ ਲੱਗਦਾ? ਅਨਕੰਟਰੋਲੇਬਲ ਕਾਫ, ਫੀਵਰ, ਕਿੰਨੀ ਦੇਰ ਲੰਮੀ ਚੱਲਦੀ? ਸ਼ੁਰੂ ਹਫਤੇ ਤੋਂ ਮਹੀਨੇ ਚੱਲਦੀ ਰਹਿੰਦੀ ਲੋਕਾਂ ਨੂੰ, ਬਿਕੋਜ਼ ਪੀਪਲ ਡੋਂਟ ਗੋ ਟੂ ਡਾਕਟਰ। ਸੋ ਜੇ ਖਾਂਸੀ ਹਫਤੇ ਤੋਂ ਬਾਅਦ ਤਾਂ ਵੀ ਸੋਚੋ, ਖਾਂਸੀ 2-3 ਹਫਤੇ ਤੋਂ ਜ਼ਿਆਦਾ ਹੋਵੇ ਔਰ ਇਹਦੇ ਨਾਲ ਐਸੋਸੀਏਟਿਡ ਲੋ ਗ੍ਰੇਡ ਫੀਵਰ ਹੋਵੇ। ਅੱਛਾ, ਨਾਈਟ ਸਵੈਟਸ ਹੋਣ, ਰਾਤ ਨੂੰ ਪਸੀਨਾ ਜ਼ਿਆਦਾ ਆਉਂਦਾ ਹੈ, ਭੁੱਖ ਲੱਗਣੀ ਬੰਦ ਹੋ ਜਾਏ, और वेट लूज करना होगा। ये 5 चीज़ां बहुत जरूरी है। जे मरीज ਨੂੰ ਕਾਫੀ chronic cough which is few weeks to months होवे associated with S symptoms, they should go to a qualified doctor. मैं growing up in Amritsar or go to a local RMP registered medical who was not even a doctor, वो 4 दिन ਤੁਹਾਨੂੰ ਐਂਟੀਬਾਇਓਟਿਕ ਦੇ ਦਿੰਦਾ, ਤੁਹਾਡੀ ਖਾਂਸੀ ਠੀਕ ਹੋ ਜਾਂਦੀ ਹੈ ਤੇ ਤੁਸੀਂ ਦਵਾਈ ਬੰਦ ਕਰ ਦਿੰਦੇ ਹੋ। These are the people ਜੋ ਤੁਸੀਂ ਉਹ ਬੱਸ ਜਾਂ ਟ੍ਰੇਨ 'ਚ ਜਾਏਗਾ, ਇੱਕ ਬੰਦੇ ਨੇ ਅਗਲੇ 100 ਬੰਦਿਆਂ ਨੂੰ ਜਿਹੜਾ ਉਸ ਡੱਬੇ 'ਚ ਹੋਏਗਾ ਕਨਵਰਟ ਕਰਨਾ। ਸੋ ਇਸੇ ਕਰਕੇ ਸੋਸ਼ਲ ਸਟਿਗਮਾ ਵੀ ਬਣਿਆ ਸੀ ਉਹਦੇ ਨਾਲ ਜੁੜਦਾ। ਇਟਸ ਵੈਰੀ ਬੜਾ, ਹਾਂ ਐਬਸੋਲੂਟਲੀ। ਤਦ ਲੋਕੀ ਘਬਰਾਉਂਦੇ ਨੇ ਕਿ ਇਹ ਬੰਦਾ ਇਨਫੈਕਸ਼ਨ ਕੀ ਇਜ਼ ਪ੍ਰੋਪਰ ਕੇਅਰ। ਇਟ ਇਜ਼ ਅ ਡਿਜ਼ੀਜ਼ ਜਿਹੜੀ ਡ੍ਰੌਪਲੇਟ ਇਨਫੈਕਸ਼ਨ ਨਾਲ ਫੈਲਦੀ। ਜਿਵੇਂ ਆਪਾਂ ਜਿਹੜੇ ਮਰੀਜ਼ ਨੂੰ ਲੈਟਸ ਸੇ ਹੈਗਾ, ਉਹਨੇ ਕਾਫ ਕੀਤੀ, ਇਟਸ ਗੋਇੰਗ ਟੂ ਸਟੇ, ਹਵਾ ਚਲੇਗੀ, ਪਰਸਨ ਡਜ਼ਨਟ ਹੈਵ ਟੂ ਬੀ देयर, ਉਹ ਚਲੇ ਗਿਆ। ਪਰ ਇਸ ਤੁਹਾਡੀ ਰੈਜ਼ਿਸਟੈਂਸ ਪੂਰ ਹੈ, ਤੁਸੀਂ ਫਾਸਟ ਕਰ ਰਹੇ ਹੋ, ਤੁਹਾਡਾ ਵੈਸੇ ਐਪੀਟਾਈਟ ਪੂਰ ਹੈ, ਔਰ ਯੂ ਹੈਵ ਅ ਡਾਇਬੀਟੀਜ਼, ਯੂ ਆਰ ਟੇਕਿੰਗ ਹਾਈ ਡੋਜ਼ ਆਫ ਸਪ੍ਰੈਡਨੀਜ਼ੋਨ ਔਰ ਸਟੀਰੋਇਡ, that makes you prone to get TB. So I think ਜਦੋਂ ਇਹ ਚੀਜ਼ਾਂ ਹੋਣ ਤੇ we should immediately go to a qualified doctor। तो ਡਾਕਟਰ ਤੁਹਾਡੇ ਕੁਝ ਟੈਸਟ ਕਰਦਾ ਹੈ। ਇੱਕ ਤਾਂ ਮੇਨ ਚੀਜ਼ ਹੈ ਉਹ ਪਹਿਲੇ ਤਾਂ ਜੇ ਇਸ ਕੰਟਰੀ ਤੁਹਾਡੇ ਸਕਿਨ ਟੈਸਟ ਕਰੇਗਾ TB ਦਾ, ਕਾਲ PPD, which is very important। ਦੂਜਾ ਜੇ PPD ਪੋਜ਼ਿਟਿਵ ਆਏ, which can be positive in 75 patients, 25% can be negative because of different reasons। ਦੂਜਾ ਜੇ ਪੋਜ਼ਿਟਿਵ ਤੁਹਾਡਾ ਕਲੀਨਿਕਲ ਸਸਪੀਸ਼ਨ ਜ਼ਿਆਦਾ ਹੈ ਤਾਂ ਡਾਕਟਰ ਤੁਹਾਡੀ ਚੈਸਟ ਐਕਸ-ਰੇ ਕਰਵਾਏਗਾ। So if the person has a TB positive, PPD test positive, chest x-ray negative, ਇਹਨੂੰ ਕਹਿੰਦੇ ਆ latent TB, which means ਕਿ ਤੁਹਾਡੇ overall 10-15% chances ਹੈਗੇ ਨੇ disease ਡਿਵੈਲਪ ਕਰਨ ਦੇ। ਸੋ ਉਹਦੇ ਚ ਹੈ ਕਿ ਜੇ ਮਰੀਜ਼ ਨੂੰ ਤੇ ਉਹ ਸਮਾਂ ਲੈ ਕੇ ਹੋਏਗੀ, ਸਮਾਂ ਲੈ ਕੇ, ਆਈਡਲੀ 5% in first 1 or 2 years। ਅੱਛਾ, ਇਸ ਕਰਕੇ ਜਿਹੜੇ ਬੰਦੇ ਦੀ PPD ਪੋਜ਼ਿਟਿਵ ਆਏ, ਸਪੈਸ਼ਲੀ ਇਫ ਦ ਪਰਸਨ ਇਜ਼ ਅ ਸਕੂਲ ਟੀਚਰ, ਵਰਕਸ ਇਨ ਸਕੂਲ or works in a hospital or nursing home, this should be checked।
chest x-ray ਕੀਤੀ ਜਾਏ, chest x-ray negative ਹੈ, they should be given what we call INH prophylaxis, isoniazid, which can be given either for 6 months or 9 months, and it helps you to keep this under control. ਓਕੇ, ਆਪਾਂ ਸਿੰਪਟਮਸ ਦੇ ਨਾਲ ਪਹਿਲਾਂ ਥੋੜਾ ਜਿਹਾ ਡਿਟੇਲ ਇਸ ਵੱਲ ਜਾਈਏ, ਕਿਉਂਕਿ ਅਸੀਂ ਜੇ ਅਮਰੀਕਾ ਦੀ ਗੱਲ ਕਰੀਏ ਤੇ ਕਾਰਨ ਕੀ ਹੋ ਸਕਦੇ ਨੇ, ਇੱਥੇ ਕਿੱਥੋਂ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਨੇ? As I said, immigrant population. It's mostly immigrant population. Southeast Asia, we are part of that. Okay. South America. So these are the people. Indian, Pakistani, Bangladeshi, Spanish, Sri Lanka, Chinese, Malaysian, all of these ਕੋਈ people. 2-4 ਕੰਟਰੀਜ਼ ਨਹੀਂ ਹੈ, ਬਹੁਤ ਵੱਡੀ ਜਨਤਾ ਹੈ ਜਿਹਦੇ ਕੋਲ ਸੰਭਾਵਨਾ ਹੈ। ਜਿੱਥੇ crowded populations ਨੇ, ਇੰਡੀਆ, ਚਾਈਨਾ, ਸੈਡ ਪਾਰਟ ਇਜ਼ ਕਿ ਇਗਨੋਰੈਂਸ ਤੇ ਹਮੇਸ਼ਾ ਸਾਡੇ ਨਾਲ ਚੱਲਦੀ ਜਾ ਰਹੀ ਹੈ। ਉਹਦੇ ਇਹ ਹੋ ਰਿਹਾ ਕਿ ਅਸੀਂ ਦਵਾਈ ਪ੍ਰੋਪਰ ਲੈਂਦੇ ਨਹੀਂ। ਸਾਡੇ ਦਿਮਾਗ 'ਚ ਉਹ ਹੈ ਕਿ ਜੇ 4 ਦਿਨ ਦਵਾਈ ਲੈ ਲਈ ਠੀਕ ਹੋ ਕੇ ਬੰਦ ਕਰ ਦਿਓ। One thing to control this disease is that you must take your medicine, at least a person who does not have what we call resistant tuberculosis, 6 months every day. Breakfast ਭੁੱਲ ਸਕਦੇ ਹੋ, ਦਵਾਈ ਨਹੀਂ ਭੁੱਲਣੀ। ਹਾਂ, this is very important. ਸੋ ਜਿਹੜੀ ਗੱਲ ਡਾਕਟਰ ਸਾਹਿਬ ਕਹਿ ਰਹੇ ਨੇ ਉਹਦਾ ਮਤਲਬ ਇਹ ਸਾਫ਼ ਹੈ ਵੀ ਤੁਸੀਂ ਜੇ ਬੇਸ਼ੱਕ ਐਡੇ ਸਾਫ਼ ਸੁਥਰੇ ਕੰਟਰੀ ਦੇ ਵਿੱਚ ਰਹਿ ਰਹੇ ਹੋ, ਅਮਰੀਕਾ ਵਰਗੇ ਦੇ ਵਿੱਚ, ਪਰ ਇਹ ਮਾਇਨਾ ਨਹੀਂ ਰੱਖੇਗਾ ਤੁਸੀਂ ਕਿਹੜੇ ਸਟੇਟ ਚੋਂ ਜਾਂ ਕਿਹੜੇ ਸਿਟੀ ਚੋਂ, ਕਿਉਂਕਿ ਹਰ ਜਗ੍ਹਾ ਤੇ ਇਮੀਗ੍ਰੈਂਟ ਪੋਪੂਲੇਸ਼ਨ ਹੈਗੀ ਆ। ਸੋ ਪੋਸੀਬਿਲਿਟੀ ਹਰ ਜਗ੍ਹਾ ਤੋਂ ਇਨਫੈਕਸ਼ਨ ਹੋ ਜਾਣਦੀ ਹੈ, ਔਰ ਬੰਦਾ ਕਿਤੇ ਆ ਕੇ ਜਾ ਚੁੱਕਿਆ, ਤੁਸੀਂ ਸ਼ਾਇਦ ਉਹਨੂੰ ਦੇਖਿਆ ਵੀ ਨਹੀਂ, ਤਾਂ ਵੀ ਪੋਸੀਬਿਲਿਟੀ ਹੈ। Very common, especially in Brooklyn, certain areas we have a very high population. Maybe it's crowded, maybe it's the people coming from certain part of the world are coming there, so it's very very common. ਇੱਕ ਬੰਦਾ infected ਪੂਰਾ compartment of the train ਜੇ ਸਭ ਲੈਣੀ ਹੈ, he can do it. So keys ਜਦੋਂ ਸਵੇਰ ਜਾਂਦੇ ਹੋ, have a full stomach breakfast. ਕੋਈ ਖਾਂਸੀ ਕਰਦਾ ਹੈ, try to avoid him, use a mask if there's somebody ਤੁਹਾਡੀ neighborhood 'ਚ ਕੋਈ cough ਕਰ ਰਿਹਾ ਜ਼ਿਆਦਾ, ਤੇ ਤੁਹਾਨੂੰ any doubt ਹੈ, go to your doctor, get a TB test. ਇੱਕ ਹੋਰ ਟੈਸਟ ਇੰਪੋਰਟੈਂਟ, ਕਿ ਸਾਡੇ ਲੋਕ ਜੋ ਕਿ ਇੰਡੀਆ ਤੋਂ ਵਗੈਰਾ ਆਉਂਦੇ, ਹਰ ਬੰਦਾ ਕਹਿੰਦੇ ਮੈਨੂੰ BCG ਦਾ ਇੰਜੈਕਸ਼ਨ ਲੱਗਾ ਸੀਗਾ, ਜੋ ਕਿ ਬੜਾ ਲੱਗਦਾ ਸੀਗਾ ਪਹਿਲੇ ਸਾਲ 'ਚ, ਉਹਦੇ ਕਾਰਨ ਮੇਰੀ TB ਪੋਜ਼ਿਟਿਵ। It was true, we thought so, but now we realize ਕਿ ਜਿਹੜਾ BCG ਦਾ ਇੰਜੈਕਸ਼ਨ ਲੱਗਾ ਹੋਏ ਉਹਦਾ 12 ਤੋਂ 14 ਸਾਲ ਦੇ ਬਾਅਦ ਇਟ ਸ਼ੁੱਡ ਟਰਨ ਨੈਗੇਟਿਵ। ਓਕੇ, ਬਟ ਪ੍ਰੋਬਲਮ ਹੈ ਕਿ ਆਪਣੇ ਇੰਡੀਅਨਸ ਦੇ ਫਿਰ ਵੀ ਅਸੀਂ ਪੋਜ਼ਿਟਿਵ ਦੇਖੀ ਦੀ, ਕਿਉਂਕਿ ਸਾਡਾ ਐਕਸਪੋਜ਼ਰ ਬਹੁਤ ਜ਼ਿਆਦਾ ਸੀਗਾ। ਵੈਨਐਵਰ ਵੀ ਟਰੈਵਲਡ, ਸਾਨੂੰ ਕਿਸੇ ਨਾ ਕਿਸੇ ਬੰਦੇ ਦੇ ਕੋਲ ਮਿਲੀ, ਅਸੀਂ ਭੀੜ 'ਚ ਤੇ ਰਹਿੰਦੇ ਹੀ ਹਾਂ। ਐਗਜ਼ੈਕਟਲੀ, ਸਾਡੀ ਰੈਜ਼ਿਸਟੈਂਸ ਅੱਛੀ ਸੀਗੀ, ਵੀ ਆਰ ਵੈਲ ਟੂ ਡੂ ਔਰ ਰੀਜ਼ਨੇਬਲੀ, ਸਾਡਾ ਐਪੀਟਾਈਟ ਚੰਗਾ ਸੀਗਾ, ਸਾਨੂੰ ਕੋਈ ਡਿਜ਼ੀਜ਼ ਨਹੀਂ ਸੀ, ਤੇ ਸਾਡੀ ਬਾਡੀ ਨੇ ਉਹਨੂੰ ਕੰਟੇਨ ਕਰ ਲਿਆ। ਓਕੇ, ਜਸਟ ਕਨਵਰਟਿੰਗ ਪੋਜ਼ਿਟਿਵ PPD, ਦਿਸ ਇਜ਼ ਕਾਲਡ ਇਮਿਊਨਿਟੀ ਐਂਡ ਹਾਈਪਰ ਸੈਂਸਿਟਿਵਿਟੀ, ਓਕੇ, ਗੋ ਹੈਂਡ ਇਨ ਹੈਂਡ। ਠੀਕ ਹੈ, ਜੇ ਬੰਦੇ ਨੂੰ ਤੁਹਾਨੂੰ ਐਕਸਪੋਜ਼ਰ ਹੋਇਆ, ਇਟ ਕੈਨ ਟੇਕ 6 ਤੋਂ 10 ਹਫ਼ਤੇ ਫਿਰ ਤੁਹਾਡੀ TB ਟੈਸਟ ਪੋਜ਼ਿਟਿਵ ਹੋਏਗਾ। ਸੋ ਜੇ ਤੁਹਾਡਾ ਹੈਗਾ ਗੈਟ ਏ TB ਟੈਸਟ, ਇਫ ਦੈਟ ਇਜ਼ ਪੋਜ਼ਿਟਿਵ then you should go for a chest X-ray. If chest X-ray shows some infection sign, what we call infiltrate, pneumonia or cavity, then you must be admitted for isolation. Sputum test करना चाहिए 2-3 बारी, because that will tell कि ਤੁਹਾਨੂੰ sensitive TB है ਜਿਹੜੀ ਕਿ easily treatable है या resistant TB है। Okay, ਜਿਹੜੀ time ਵੀ ਲੈ ਸਕਦੇ, ਕਿਉਂਕਿ resistant TB you might have to treatment for 18 to 24 months. ਸੋ ਜਿਹੜੀ ਗੱਲ ਡਾਕਟਰ ਸਾਹਿਬ ਕਹਿ ਰਹੇ ਨੇ, ਦੋ ਗੱਲਾਂ ਬਹੁਤ ਇੰਪੋਰਟੈਂਟ ਹੈ। ਪਹਿਲੀ ਗੱਲ ਤਾਂ ਜੇ ਕਿਸੇ ਵੀ ਐਸੇ ਬੰਦੇ ਨੂੰ ਤੁਹਾਡੇ ਪਰਿਵਾਰ 'ਚ ਜਾਂ ਦੋਸਤੀ ਦੇ ਵਿੱਚ ਜਿਹੜਾ ਸ਼ਾਇਦ ਹਠੀ ਹੋ ਕੇ ਨਹੀਂ ਉਹਦੇ ਬਾਰੇ ਗੱਲ ਕਰ ਰਿਹਾ, ਪਰ ਮੱਠਾ ਬੁਖਾਰ, ਲਗਾਤਾਰ ਖਾਂਸੀ, ਭੁੱਖ ਨਾ ਲੱਗਣਾ ਜਾਂ weight lose ਹੋਣਾ ਵਰਗੀਆਂ ਪ੍ਰੋਬਲਮਸ ਹੈਗੀਆਂ ਨੇ। ਪੰਜਵੀਂ ਵੀ ਕੋਈ ਇੱਕ ਚੀਜ਼ ਦੱਸੀ, ਨਾਈਟ ਸਵੈਟਸ, weight loss, ਸੁੱਤੇ ਪਿਆ ਨੂੰ ਪਸੀਨੇ ਆਉਣੇ ਜਾਂ ਰਾਤ ਨੂੰ ਪਸੀਨੇ ਜ਼ਿਆਦਾ ਆਉਣੇ, ਇਹ ਚੀਜ਼ਾਂ ਹੈਗੀਆਂ ਨੇ, ਤੇ ਉਹਨੂੰ ਡਾਕਟਰ ਕੋਲ ਜਾਣਾ ਜ਼ਰੂਰੀ ਹੈ ਤੇ ਉਹਦੀ ਮਦਦ ਲੈਣੀ ਜ਼ਰੂਰੀ ਹੈ। ਦੂਸਰੀ ਗੱਲ, ਜੇ ਤੁਸੀਂ ਭੀੜ ਵਾਲੇ ਇਲਾਕਿਆਂ ਦੇ ਵਿੱਚ ਰਹਿੰਦੇ ਹੋ ਤਾਂ ਮਾਸਕ ਪਾਉਣਾ ਕੋਈ ਤੁਹਾਡੇ ਤੇ ਸਵਾਲ ਨਹੀਂ ਖੜੇ ਕਰੂਗਾ। ਇਟਸ ਇੰਪੋਰਟੈਂਟ ਫॉर योर ਪ੍ਰੋਟੈਕਸ਼ਨ, ਇਹ ਜ਼ਰੂਰੀ ਹੈ, ਬੜਾ ਜ਼ਰੂਰੀ ਹੈ, ਸਪੈਸ਼ਲੀ ਜੇ ਸਾਬਵੇ ਜਾਂ ਕਰਾਊਡਡ ਬੱਸਾਂ 'ਚ ਜਾਂਦੇ ਹੋ ਤੁਸੀਂ, ਤੇ ਹਾਂ, ਤਾਂ ਕੋਈ ਤੁਹਾਡੇ ਤੇ ਆਬਜੈਕਸ਼ਨ ਨਹੀਂ ਕਰੇਗਾ ਜੇ ਤੁਸੀਂ ਆਪਣੀ ਸੇਫਟੀ ਖਾਤਰ ਮੂੰਹ ਤੇ ਮਾਸਕ ਬੰਨ੍ਹਦੇ ਹੋ। ਇਹ ਚੀਜ਼ ਧਿਆਨ 'ਚ ਦਿੱਤੀ ਜਾ ਸਕਦੀ ਹੈ, ਵੈਰੀ ਇੰਪੋਰਟੈਂਟ। ਜੇ ਤੇ ਸਪੈਸ਼ਲੀ ਤੁਹਾਨੂੰ ਪਤਾ ਕਿ ਤੁਸੀਂ ਕਾਫੀ ਲੋਕੀ ਤੁਹਾਡੇ ਡੱਬੇ, ਸਬਵੇ ਡੱਬੇ ਜਾਂ ਕੰਪਾਰਟਮੈਂਟ 'ਚ ਖਾਂਸੀ ਕਰ ਰਹੇ ਨੇ, ਤੇ ਯੂ ਹੈਵ ਟੂ ਟੇਕ ਪ੍ਰੀਕਾਸ਼ਨ। ਨਹੀਂ ਤਾਂ ਘੱਟੋ ਘੱਟ ਰੁਮਾਲ ਤੇ ਕੋਲ ਰੁਮਾਲ ਕੁਛ ਰੱਖੋ, ਐਂਡ ਮੇਕ ਸ਼ੋਰ ਨਾਲ ਤੁਸੀਂ ਹਵਾ ਜਿਹੜੀ ਹੈ ਫਿਲਟਰ ਹੋ ਕੇ, ਜੇ ਤੁਹਾਨੂੰ ਖਾਂਸੀ ਵਲਗਾਉਂਦਾ, ਮੇਕ ਸ਼ੋਰ ਯੂ ਕਵਰ ਯੂਰ ਨੋਜ਼ ਵੈਨ ਯੂ ਆਰ ਸਨੀਜ਼ਿੰਗ, ਕਵਰ ਯੂਰਸੈਲਫ, ਸੋ ਦੈਟ ਤੁਸੀਂ ਕੋਈ ਬਗ ਨਾ, ਵਾਇਰਲ ਇਨਫੈਕਸ਼ਨ ਵੀ ਹੁੰਦੀ, ਯੂ ਡੋਂਟ ਸਪਰੈਡ ਇਟ ਟੂ ਅਦਰ ਪੀਪਲ।
ਕਰੈਕਟ। ਸੋ ਇਹ ਚੀਜ਼ ਜਿਹੜੀ ਹੈ ਇਹ ਉਹਨਾਂ ਸਿੰਪਟਮਸ ਦਾ ਹਿੱਸਾ ਆ ਜਿਹੜੇ ਤੁਹਾਨੂੰ ਦੱਸ ਰਹੇ ਡਾਕਟਰ ਸਾਹਿਬ ਕਿ ਟੀਬੀ ਜਿਹੜੀ ਹੈ ਉਹ ਇੱਥੇ ਹਟੀ ਨਹੀਂ ਹੈ। ਫੇਫੜਿਆਂ ਦੀ ਕੇਅਰ ਦੀ ਅਸੀਂ ਗੱਲ ਕਰਨੀ, ਅਸੀਂ ਗਾਂਹ ਵੀ ਜਾਵਾਂਗੇ। ਟੀਬੀ ਇੱਥੇ ਅਮਰੀਕਾ ਦੇ ਵਿੱਚ ਵੀ ਹਟੀ ਨਹੀਂ ਹੈ, ਪਿਛਲੇ 10 ਸਾਲ ਦੇ ਵਿੱਚ ਦੁਬਾਰਾ ਉੱਠੀ ਸੀ, ਹਾਲਾਂਕਿ ਗਵਰਨਮੈਂਟ ਨੇ ਬਹੁਤ ਐਕਸ਼ਨ ਲੈ ਕੇ ਉਹਨੂੰ ਸਟ੍ਰਕ ਕਰ ਲਿਆ, ਕੰਟਰੋਲ ਕਰ ਲਿਆ। ਕਿੰਨੇ ਕੁ ਕੇਸਿਸ ਐਵਰੇਜ ਸ਼ੁਰੂ ਜਾਣੇ ਸ਼ੁਰੂ ਹੋਏ ਸੀ ਜਦੋਂ ਉੱਠੀ ਹੈ? almost 4400 4500 new patients every year in America ਹਰ ਸਾਲ। ਉਹਨਾਂ ਚ more than 50% 4,500 ਦੇ ਕਰੀਬ। ਹਾਂ, ਉਹਨਾਂ ਚ almost 50% or more are in New York City। Oh wow! So that's why I think it is very important, especially ਜਿਹੜੇ ਆਪਣੇ ਲੋਕ ਆਉਂਦੇ ਨੇ ਜੇ ਖਾਂਸੀ ਹੋਏ, go to the doctor। क्वेश्चन वो है मैं ਤੁਹਾਨੂੰ रेज किया BCG ਦਾ इंजेक्शन लग गया। some people then they recommend आजकल नवा टेस्ट आ गया है call agglutination is called quantiferon test, quantiferon gold ਜਿਹੜਾ ਬਲੱਡ ਦੇ ਜ਼ਰੀਏ ਹੁੰਦਾ, ਬਲੱਡ ਦੇ ਜ਼ਰੀਏ ਹੁੰਦਾ। ਓਕੇ, ਉਹ that if it's positive it means you are been exposed। ਉਹ BCG ਲੱਗਾ ਹੋਇਆ ਤੇ ਉਹਦੇ ਨਾਲ ਨਹੀਂ ਪੋਜ਼ਿਟਿਵ ਹੁੰਦਾ। ਸੋ ਜੇ ਉਹ ਪੋਜ਼ਿਟਿਵ ਆਂਦਾ ਫਿਰ ਤੁਸੀਂ ਐਕਸਰੇ ਕਰਾਓ, ਐਕਸਰੇ ਨੈਗੇਟਿਵ ਹੈ ਬਟ ਐਂਡ ਇਫ ਇਟਸ ਯੂ ਆਰ ਨੈਗੇਟਿਵ ਇਨ ਲਾਸਟ 2 years ਇਹਨੂੰ ਕਹਿੰਦੇ ਰੀਸੈਂਟ ਕਨਵਰਟਰ। ਜਿਹੜੇ ਬੰਦੇ ਨੂੰ 2 ਸਾਲ ਪਹਿਲੇ ਨੈਗੇਟਿਵ ਹੁਣ ਪੋਜ਼ਿਟਿਵ ਹੈ, these people must be treated with isoniazid prophylaxis ਜਿਹੜਾ 6 ਤੋਂ 9 ਮਹੀਨੇ ਦਿੱਤਾ ਜਾਏਗਾ most of the patient। ਓਕੇ, ਸੋ ਜਿਹੜੀਆਂ ਗੱਲਾਂ ਡਾਕਟਰ ਸਾਹਿਬ ਦੱਸ ਰਹੇ ਨੇ ਇਹਦੇ ਵਿੱਚ ਹੁਣ ਟ੍ਰੀਟਮੈਂਟ ਦੀ ਗੱਲ ਆਉਂਦੀ ਹੈ, ਇਹਨਾਂ ਨੇ ਵਿੱਚੋਂ ਦੱਸਿਆ ਕਿੱਦਾਂ ਟ੍ਰੀਟ ਹੋਣਾ, ਪਰ ਅਸੀਂ ਥੋੜਾ ਡੀਟੇਲ ਦੇ ਵਿੱਚ ਜਾਵਾਂਗੇ ਔਰ ਅਗਾਂਹ ਇਹ ਵੀ ਗੱਲ ਕਰਾਂਗੇ ਕਿ ਫੇਫੜਿਆਂ ਦੀ ਸੰਭਾਲ ਵੈਸੇ ਵੀ ਕਿੱਦਾਂ ਕਰਨੀ ਹੈ, ਕਿਹੜੀਆਂ ਸਾਡੀਆਂ ਗਲਤੀਆਂ ਵੀ ਹੋ ਸਕਦੀਆਂ ਨੇ, ਚਾਹੇ ਉਹ ਸਾਫ਼ ਸਫਾਈ ਜਾਂ ਸਮੋਕਿੰਗ ਹੈ, ਜਿਨ੍ਹਾਂ ਦੇ ਕਰਕੇ ਅਸੀਂ ਫੇਫੜਿਆਂ ਨੂੰ ਆਪ ਗਲਤੀ ਨਾਲ ਵੀ ਅਫੈਕਟ ਕਰਦੇ ਹੋ ਸਕਦੀਆਂ ਜਾਂ ਸੋਸਾਇਟੀ ਦੇ ਵਿੱਚ ਵੀ ਉਹ ਇਸ਼ੂਜ਼ ਹੈਗੇ। ਬ੍ਰੇਕ ਤੋਂ ਬਾਅਦ ਵਾਪਸ ਆਉਂਦੇ ਹਾਂ, ਗੱਲਬਾਤ ਜਾਰੀ ਰਹੇਗੀ। क्रांति दी लहर एक चलन लगी, वधा कदम वधा कदम वधा कदम वधा, थमी हुई सी जिंदगी है वधन लगी, वधा कदम वधा कदम वधा कदम वधा। मेहनत दा फल लै लै तू, जद दा गीत गुनगुना लै तू, बंधनाल तोड़ तू तोड़ शिखर बन तू, नवे शिखर ते खुद ले जान तू, वधा कदम। ਲੱਖਾਂ ਕਿਸਾਨਾਂ ਨੇ ਅਪਣਾਇਆ ਏ ਡਿਊਪ ਆਫ ਫਟੈਰਾ, ਜੋ ਦੇਵੇ ਤਣਾ ਛੇਦਕ ਉਤੇ ਲੰਮੇ ਸਮੇਂ ਦਾ ਨਿਯੰਤਰਣ, ਬਿਹਤਰ ਕੱਲੇ ਅਤੇ ਵੱਧ ਉਪਜ। ਡਿਊਪ ਆਫ ਫਟੈਰਾ, ਕਣ ਕਣ ਵਿੱਚ ਕ੍ਰਾਂਤੀ। ਅਸਲੀ ਇੰਡੀਆ, ਅਸਲੀ ਮਸਾਲੇ ਸਾਸਾ, MDH यही है असली इंडिया। ਹੁਣ ਤੁਹਾਡੇ ਨਾਲ ਹੈ ਫਨ ਰੂਫ ਵਾਲੀ ਨਵੀਂ ਫੋਰਡ ਐਕੋਸਪੋਰਟ, ਜੋ ਬਣਾਏ ਹਰ ਡਰਾइव फन ड्राइव। फोर्ड, कुछ वक्री रही फैमिली वाली फीलिंग। घर के कोने कोने में एक हवा हैप्पी चलती है, उषा फैंस एंड कूलर्स, घर को बनाए हवा हैप्पी। Turn your dreams into reality with the leading educational group of North India, Baba Farid Group of Institutions, Bathinda, Punjab। मेरा पहला 4G नेटवर्क सी एयरटेल, यार फिर मैं छाड़दा। मैं भी सस्ते वस्ते दे चक्कर च मैं नेटवर्क ट्राई किया, फिर पता लग गया कि यार जो मेरा पहला नेटवर्क सी उस विच अनलिमिटेड फ्री कॉलिंग, बहुत सारा डेटा ते सब तो तेज स्पीड है। इस विच तिन्ने चीजां इकट्ठियां मिल रही ने। मुड़ के एयरटेल असल च ना बिल्कुल सही किया, सब कुछ ट्राई करना चाहिए, नहीं तो सही गलत का पता किवें लगेगा। या मैन, हाँ मैं ही कह रही हूँ, सब कुछ ट्राई करो फिर सही चुनो। असली इंडिया, असली मसाले सासा, MDH यही है असली इंडिया। बैंक अकाउंट खोलना है? हाँ। आज तो नहीं जा पाओगे? तो नहीं, कल तो एचओ से इंस्पेक्शन के लिए आ रहे हैं ना, तो वेडनेसडे को तो एम्प्लॉयज की वेलफेयर मीटिंग है, थर्सडे फ्राइडे देख सकते हो। चलेगा चलेगा। नहीं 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 नहीं, मैं भूल गया, थर्सडे को तो प्रकाश जी घबराओ मत यार, बैंक यही आ गया। हमारे वायरलेस बैंकिंग डिवाइस के साथ सेविंग्स अकाउंट खोलिए कहीं भी। उज्जीवन स्मॉल फाइनेंस बैंक। Don't just stop at 2 delicious crispy veg burgers for 59. Add in 2 crispy chicken burgers for just 79. क्योंकि पेट भरेगा, नियत नहीं। Burger King, your way. घर के कोने कोने में एक हवा हैप्पी चलती है, उषा फैंस एंड कूलर्स, घर को बनाए हवा हैप्पी।
ਕਿਸਾਨ ਭਰਾਓ ਆ ਗਿਆ ਗ੍ਰੋਮੋਰ ਸੁਰੱਖਿਆ ਹੈਗਜ਼ਾਨੇਸ਼ਨ ਫਸਲਾਂ ਦੀ ਬਿਮਾਰੀਆਂ ਨੂੰ ਰੋਕਣ ਲਈ ਸ਼ਕਤੀਸ਼ਾਲੀ ਹੈਗਜ਼ਾ ਸਟੋਪ ਨੂੰ ਯੂਰੀਆ ਨਾਲ ਮਿਲਾ ਕੇ ਵਰਤੋਂ ਕਰੋ। ਝੋਨੇ ਦੀ ਫਸਲ ਨੂੰ ਝੰਡਾ ਰੋਗ ਵਰਗੀ ਬਿਮਾਰੀ ਅਤੇ ਪਿਕਪੇਟ ਤੋਂ ਬਚਾਓ। ਕਲੀਆਂ ਦੀ ਮਾਤਰਾ ਅਤੇ ਹਰਿਆਲੀ ਵਧਾਓ। ਫਸਲਾਂ ਵਿੱਚ ਜੜ ਅਤੇ ਤਣੇ ਦੇ ਵਾਧੇ ਦੇ ਨਾਲ ਚੰਗੀ ਮਾਤਰਾ ਅਤੇ ਲੰਬੇ ਸਮੇਂ ਤੱਕ ਯੂਰੀਆ ਉਪਲਬਧ ਕਰਾਓ। ਇਸ ਲਈ ਕਿਸਾਨ ਭਰਾਓ 300 ਤੇ 500 ਗ੍ਰਾਮ ਹੈਗਜ਼ਾ ਸਟੋਪ ਨੂੰ ਯੂਰੀਆ ਦੇ ਨਾਲ ਮਿਲਾ ਕੇ 1 ਏਕੜ ਵਿੱਚ ਛਿੜਕਾਓ ਕਰਾਓ। ਗ੍ਰੋਮੋਰ ਸੁਰੱਖਿਆ ਹੈਗਜ਼ਾਨੇਸ਼ਨ ਅਪਣਾਓ। ਬਿਮਾਰੀ ਤੋਂ ਸੁਰੱਖਿਆ ਅਤੇ ज्यादा पैदावार पाओ। पापा थैंक यू बाय पापा Lots can change in 5 years, but not your Isuzu MUX. With 5 years of free service and a 5-year warranty. Now available with insurance at just ₹1. जल जीरे की आई बहार पियो जी जल वाले हैं। जलजीरा दही भल्ला पापड़ी को स्वादिष्ट बनाए, गर्मी से राहत दिलाए। का जलजीरा पानी पूरी मसाला चकदे बढ़िया। ਬ੍ਰੇਕ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਫੇਰ ਜਾਰੀ ਹੈ। ਅਸੀਂ ਮੌਜੂਦ ਹਾਂ ਡਾਕਟਰ ਸੁਨੀਲ ਮਹਿਰਾ ਹੋਰਾਂ ਦੇ ਨਾਲ, ਜਿਹੜੇ ਇਸ ਵੇਲੇ ਸਾਨੂੰ ਦੱਸ ਰਹੇ ਨੇ ਕਿ ਟੀਬੀ ਦੀ ਬਿਮਾਰੀ ਨਿਊਯਾਰਕ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਹੈ। ਅਮਰੀਕਾ ਦੇ ਵਿੱਚ ਐਵਰੇਜ 1 ਸਾਲ ਦੇ 4500 ਤੋਂ 5000 ਦੇ ਕਰੀਬ ਕੇਸ ਆ ਰਹੇ ਨੇ ਔਰ ਇਹਨਾਂ ਦੇ ਵਿੱਚੋਂ 50% ਤੋਂ ਜ਼ਿਆਦਾ ਕਰਾਊਡਡ ਏਰੀਆਜ਼ ਦੇ ਵਿੱਚ ਆ ਰਹੇ ਨੇ। ਸੋ ਖਿਆਲ ਕਿੱਦਾਂ ਰੱਖਣਾ ਆਪਣਾ, ਉਹਦੀ ਗੱਲ ਹੋ ਗਈ ਹੈ। ਤੁਸੀਂ ਭੀੜ ਦੇ ਇਲਾਕਿਆਂ ਦੇ ਵਿੱਚ ਜਾ ਰਹੇ ਹੋ ਤਾਂ ਮੂੰਹ ਨੂੰ ਕਵਰ ਕਰਕੇ ਰੱਖੋ। ਕੋਈ ਖਾਂਸੀ ਕਰ ਰਿਹਾ ਉਹਦਾ ਧਿਆਨ ਰੱਖੋ। ਜੇ ਤੁਹਾਨੂੰ ਖਾਂਸੀ ਲਗਾਤਾਰ ਹੈ 2-3 ਹਫ਼ਤੇ ਤੋਂ ਵੱਧ ਤਾਂ ਉਹਦੇ ਬਾਰੇ ਡਾਕਟਰ ਦੇ ਕੋਲ ਜਾ ਕੇ ਗੱਲਬਾਤ ਜ਼ਰੂਰ ਕਰੋ। 5 ਲੱਛਣਾਂ ਦੀ ਗੱਲ ਡਾਕਟਰ ਸਾਹਿਬ ਨੇ ਪਹਿਲਾਂ ਕੀਤੀ, ਮੈਂ ਦੁਬਾਰਾ ਚੇਤੇ ਕਰਾ ਦਿੰਦਾ ਆ। ਤੁਹਾਨੂੰ ਖਾਂਸੀ ਲਗਾਤਾਰ 2-3 ਹਫ਼ਤੇ ਤੋਂ ਵੱਧ ਹੈ, ਤੁਹਾਨੂੰ ਰਾਤ ਨੂੰ ਠੰਡੇ ਪਸੀਨੇ ਆਉਂਦੇ ਨੇ, ਤੁਹਾਡਾ weight lose ਹੋ ਰਿਹਾ ਹੈ, ਭੁੱਖ ਨਹੀਂ ਲੱਗ ਰਹੀ ਔਰ 5ਵੀਂ ਚੀਜ਼ ਮੱਠਾ ਬੁਖਾਰ ਰਹਿੰਦਾ ਹੈ, ਰਾਈਟ। ਤੇ ਹੁਣ ਆਪਾਂ ਜੇ ਗੱਲ ਕਰੀਏ ਕਿ ਟ੍ਰੀਟਮੈਂਟ ਹੈ ਤਾਂ ਟ੍ਰੀਟਮੈਂਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਟ੍ਰੀਟਮੈਂਟ ਹੈਗੇ ਨੇ। ਜ਼ਿਆਦਾ ਮੋਸਟ ਆਫ ਦਾ ਟਾਈਮ ਇਟਸ ਅ ਸਟੈਂਡਰਡ ਟ੍ਰੀਟਮੈਂਟ। ਹਾਂਜੀ, ਜਦੋਂ ਪੇਸ਼ੈਂਟ ਨੂੰ ਤੁਹਾਨੂੰ ਲੱਗ ਜਾਏ ਕਿ ਇਹਨਾਂ ਦੀ ਪੋਜ਼ਿਟਿਵ ਪੀਪੀਡੀ ਸੀ ਜਾਂ ਚੈਸਟ ਐਕਸ-ਰੇ ਵਾਸ ਸਜੈਸਟਿਵ ਔਰ ਟੀਬੀ ਐਂਡ ਸਪੂਟਮ ਜਿਹੜਾ ਤੁਹਾਡਾ ਟੈਸਟ ਕਰਦੇ ਮੋਸਟ ਕਾਮਨ ਉਹਦੇ ਚ AFB ਔਰ MTB ਕੋਲ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਪੋਜ਼ਿਟਿਵ ਆਉਂਦਾ ਹੈ तो वो पेशेंट ਨੂੰ 4 ਦਵਾਈਆਂ ਤੋਂ ਸ਼ੁਰੂ ਕੀਤਾ ਜਾਂਦਾ। ਆਈਸੋਨਿਆਜ਼ਿਡ ਫਸਟ ਲਾਈਨ ਆਫ ਟ੍ਰੀਟਮੈਂਟ, ਆਈਸੋਨਿਆਜ਼ਿਡ, ਰਿਫੈਂਪਿਨ, PZ और pyrazinamide and thiambutal। ਇਹ 4 ਦਵਾਈਆਂ ਪਲੱਸ ਵਿਟਾਮਿਨ B6 ਦਿੰਦੇ ਆ, 5 ਦਵਾਈਆਂ which should be taken for 6 to 8 weeks। ਕਿਉਂਕਿ 6 ਤੋਂ 8 ਵੀਕ ਬਾਅਦ ਤੁਹਾਨੂੰ ਸਪੂਟਮ ਦਾ ਪਤਾ ਚੱਲ ਜਾਂਦਾ ਕਿ ਜਿਹੜੇ ਬੈਕਟੀਰੀਆ ਸੀਗਾ ਇਹ ਸੈਂਸਿਟਿਵ ਸੀ ਜਾਂ ਰੈਜ਼ਿਸਟੈਂਟ ਸੀਗਾ ਇਹ ਦਵਾਈਆਂ ਨੂੰ। ਜੇ ਇਹ ਸੈਂਸਿਟਿਵ ਸੀਗਾ ਤਾਂ ਉਹਨਾਂ ਨੂੰ ਫਿਰ ਆਪਾਂ ਆਈਸੋਨਾਈਜ਼ਡ ਰਿਫੈਂਪਿਨ ਅਗਲੇ 4 ਤੋਂ 4.5 ਮਹੀਨੇ ਹੋਰ ਦੇਈਦੀ ਹੈ। ਸੋ ਟੋਟਲ ਟ੍ਰੀਟਮੈਂਟ 6 ਮਹੀਨੇ ਦਾ ਇਜ਼ ਮੋਰ ਦੈਨ ਇਨਫ। ਪਰ ਇੰਡੀਆ 'ਚ ਪਹਿਲਾਂ 9 ਮਹੀਨੇ ਦਾ ਟ੍ਰੀਟਮੈਂਟ ਸੁਣਿਆ ਜਾਂਦਾ ਸੀ ਕਿਉਂਕਿ 2 ਦਵਾਈਆਂ ਦਿੰਦੇ ਸੀ ਆਈਸੋਨਾਈਜ਼ਡ ਰਿਫੈਂਪਿਨ ਜਸਟ ਟੂ ਬਿਕॉज ਕਿ ਇਨ ਡਿਨੋਵੋ ਇਹ 2 ਦਵਾਈਆਂ ਆਈਸੋਨਾਈਜ਼ਡ ਤੇ ਰਿਫੈਂਪਿਨ ਜਿਹੜੇ ਮੋਸਟ ਸੈਂਟਰ ਪੀਸਿਸ ਨੇ ਦਵਾਈਆਂ ਇਹਨਾਂ ਦਾ ਰੈਜ਼ਿਸਟੈਂਸ average is less than 4%, but people coming from Southeast Asia have about 10% resistance, and people from South America have 35%. So to avoid and prevent developing resistant TB, we should do that. So combination for 4 drugs. Okay. So that is, and it's a curable disease. And remember that once patient has been on treatment for 2-3 weeks, it's not infective anymore. So ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ। ਤੇ ਇਹ ਦਵਾਈਆਂ ਜਿਹੜੀਆਂ ਇਹ ਸੁਣਿਆ ਜਾਂਦਾ ਸੀ ਕਿ ਬਹੁਤ ਜ਼ਿਆਦਾ ਕਮਜ਼ੋਰੀ ਵੀ ਕਰਦੀਆਂ ਨੇ। It does it ਕਿਉਂਕਿ there is a liver toxicity, but mostly age ਤੇ depend ਕਰਦਾ ਹੈ। Anybody less than 35% isoniazid liver involvement is less than 0.1. 35 ਤੋਂ 53 1.2. 53 ਸਾਲ ਤੋਂ ਬਾਅਦ is 2.3. So that's why ਜਦੋਂ ਪੇਸ਼ੈਂਟ ਥੋੜਾ ਵੱਡਾ ਹੋਏ we make sure ਉਹਨਾਂ ਨੂੰ ਕੋਈ ਹੋਰ liver toxic drug ਨਾ ਲਓ। Okay. Drink ਵਗੈਰਾ ਨਾ ਕਰੋ। Anything which damages liver should be avoided, and otherwise if used it's very safe. Thiambutal ਜਦੋਂ ਲੈਣੇ ਆ person should watch for the eyes. So that's why it's important to get eyes checked when you start the treatment, or if they have a little problem they should see. ਤੇ ਉਹ ਨਜ਼ਰ ਉੱਤੇ ਰੱਖਣੀ ਚਾਹੀਦੀ ਹੈ। But very important, it's a curable disease. Curable disease. ਬਾਰ-ਬਾਰ ਡਾਕਟਰ ਸਾਹਿਬ ਇਹ ਗੱਲ ਕਰ ਰਹੇ ਨੇ, ਚੇਤਾ ਰੱਖ ਲਓ ਕਿ ਟੀਬੀ ਦਾ ਇਲਾਜ ਹੁੰਦਾ ਆ ਔਰ ਪੂਰੀ ਦੁਨੀਆ 'ਚ ਪਤਾ, ਉਹਦੇ ਬਾਵਜੂਦ ਹੀ ਲੋਕ ਆਪਣੇ ਬਾਰੇ ਜਾਣਕਾਰੀ ਦੇਣ ਤੋਂ ਡਾਕਟਰ ਕੋਲ ਜਾਣ ਤੋਂ ਡਰਦੇ ਨੇ, ਇਸ ਲਈ ਉਹ ਬਾਰ-ਬਾਰ ਯਾਦ ਕਰਾ ਰਹੇ ਨੇ ਕਿਉਰੇਬਲ ਹੈ, ਇਲਾਜ ਹੋ ਜਾਂਦਾ ਹੈ। ਸੋ ਡਰੋ ਨਾ, ਇਲਾਜ ਕਰਾਓ,
खुद भी सेफ रहोगे और अगाह भी। और ये इसे करके शायद बार बार तुहानूं कहना पै रहा कि हाले भी टीबी करके मौतां दीयां खबरां आउंदियां ने। श्योर, क्योंकि ਜਿਹੜੇ काफी लोग ਜਿਹੜੇ अपने पिंडां तो इवन अमृतसर वाज अ गुड cosmopolitan city. I seen people treating for 1 week, 2 weeks, so they develop resistant TB or not. So one thing is कि जे ਤੁਹਾਨੂੰ chronic cough ਹੈਗੀ ਹੈ few weeks or longer, ਤੁਹਾਨੂੰ ਬੁਖਾਰ ਆ ਰਿਹਾ, please get a chest x-ray done and ਉਹਦੇ ਤੋਂ ਪਤਾ ਲੱਗ ਜਾਊਗਾ ਕਿ suspicious ਹੈ। ਇੱਕ ਹੋਰ ਅਹਿਮ ਸਵਾਲ ਇਹ ਹੈ ਕਿ ਅਸੀਂ 2-3 ਔਰ ਇਹ ਈਵਨ ਟੀਬੀ ਦੀ ਦਵਾਈ ਨਾਲ ਵੀ ਹੋ ਰਿਹਾ ਕਿ ਬੰਦਾ 2-3 ਮਹੀਨਿਆਂ ਬਾਅਦ 2-3 ਹਫ਼ਤਿਆਂ ਬਾਅਦ ਠੀਕ ਮਹਿਸੂਸ ਕਰਦਾ ਹੈ, ਦਵਾਈ ਬੰਦ ਕਰ ਦਿੰਦਾ ਹੈ। ਨਾ, ਦਵਾਈ ਨਹੀਂ ਬੰਦ ਕਰਨੀ, ਇੱਕ ਦਿਨ ਵੀ ਨਹੀਂ ਬੰਦ ਕਰਨਾ। ਨਾ, ਐਗਜ਼ੈਕਟਲੀ, as I said, breakfast ਭੁੱਲ ਜਾਓ, lunch ਭੁੱਲ ਜਾਓ, ਪਰ ਦਵਾਈ you must take for 6 months. Okay, so ਇਹ important ਹੈ। ਤੇ ਜੇ resistant TB ਕਿਸੇ ਨੂੰ ਹੋ ਗਈ ਹੈ ਤਾਂ resistant, then we are going to go for every one drug. So ਪਹਿਲੇ ਤਾਂ 4 ਦਵਾਈਆਂ ਸ਼ੁਰੂ ਕਰਨੀਆਂ, 6 ਹਫ਼ਤੇ ਤੋਂ 8 ਹਫ਼ਤੇ ਜਦੋਂ ਸਾਡੇ ਕੋਲ ਆ ਜਾਏਗਾ, ਠੀਕ ਹੈ, ਰਿਜ਼ਲਟ ਅੱਜ ਕੱਲ PCR ਹੈ, ਸਪੈਸ਼ਲ ਰਿਐਕਸ਼ਨ, ਜਿਹਦਾ ਛੇਤੀ ਵੀ ਰਿਜ਼ਲਟ ਆ ਜਾਂਦਾ, ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਜਾਂ ਏਟਿਪੀਕਲ ਬੈਕਟੀਰੀਆ ਸੈਂਸਿਟੀਵਿਟੀ, ਤੇ ਉਹਨਾਂ ਨੂੰ for every one resistant drug you give them 2 other drugs. So we have a second and third line of therapy. ਠੀਕ ਹੈ, then you have to send to a specialist, which is better and it's still curable. Only thing is you have to take medication for longer. A person has resistance to is called MDR TB, multi-drug resistance. If they're resistant to more than 2 drugs, that is a tough thing to do. That should be handled only by specialists. For rare cases, we call XDR. Okay. So that's very rare. A small percentage is there, and they are very hard. These people. पर वो situation तक पहुंचे patient डॉक्टर खुद भी संभाल लेंदे हैं, भेजदे। उन्हां नूं ते फिर we like to keep those people in the hospital for a few months. Okay. It's very important. Okay. पर important चीज ਜਿਹੜੀ ਹੈ ਹੁਣ ਡਾਕਟਰ ਸਾਹਿਬ, ਕਿਉਂਕਿ ਇਸ ਸ਼ੋਅ ਨੂੰ ਇੰਡੀਆ ਦੇ ਵਿੱਚ ਵੀ ਦੇਖਿਆ ਜਾਂਦਾ ਹੈ ਔਰ ਇੱਥੇ ਵੀ ਦੇਖਿਆ ਜਾਂਦਾ ਹੈ, ਤਾਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਜਦੋਂ ਆਪਾਂ ਲੰਗਸ ਦੀ ਕੇਅਰ ਦੀ ਗੱਲ ਕਰਦੇ ਹਾਂ, ਅਲਟੀਮੇਟਲੀ ਫੇਫੜਿਆਂ ਦੇ ਉੱਤੇ ਹੈ ਸਾਰਾ ਕੁਝ ਟਿਕਿਆ ਹੋਇਆ, ਤੇ ਕਿਹੜੀਆਂ ਚੀਜ਼ਾਂ ਜਾਂ ਕਿਹੜੀਆਂ ਗਲਤੀਆਂ ਇਨਸਾਨ ਵੱਲੋਂ ਆਪਣੇ ਲੈਵਲ ਤੇ ਹੋ ਸਕਦੀਆਂ, ਨੰਬਰ 1। ਨੰਬਰ 2 ਜਿਹੜੀਆਂ ਸੋਸ਼ਲ ਲਾਈਫ ਦੇ ਵਿੱਚ ਹੁੰਦੀਆਂ ਨੇ ਜਿਹੜੀਆਂ ਅਫੈਕਟ ਕਰ ਸਕਦੀਆਂ। ਨਿਗਲੈਕਟ, ਦੂਸਰਾ ਕਿ ਇਟ ਸਪਰੈਡਸ ਫਰਮ ਪਰਸਨ ਟੂ ਪਰਸਨ ਬਾਈ ਡ੍ਰੌਪਲੇਟ ਇਨਫੈਕਸ਼ਨ। ਸੋ ਜੇ ਇੱਕ ਮਰੀਜ਼ ਨੂੰ ਫੈਮਿਲੀ, ਜਿੱਥੇ ਅਸੀਂ ਸਾਡੀ ਤੇ ਇੰਡੀਅਨ ਕੰਬਾਈਨਡ ਫੈਮਿਲੀ 6-8 ਬੰਦੇ ਇਕੱਠੇ ਹੁੰਦੇ, ਐਵਰੀ ਮੈਂਬਰ ਆਫ ਦਾ ਹਾਊਸ ਮਸਟ ਬੀ ਟੈਸਟਡ। ਸੋ ਇਹ ਨਹੀਂ ਕਰਨਾ ਕਿ ਮਾਂ ਨੂੰ ਹੈ, ਨਾਨੀ ਦਾਦੀ ਨੂੰ ਹੈ, ਐਵਰੀ ਮੈਂਬਰ ਜਿਹੜਾ ਉਹਨਾਂ ਦੇ ਕੰਟੈਕਟ 'ਚ ਰਿਹਾ, ਸਪੈਸ਼ਲੀ ਦੇ ਮਸਟ ਬੀ ਟੈਸਟਡ। ਐਂਡ ਇਸ ਅਦਰ ਦੈਨ ਯੰਗ ਕਿਡਸ, ਐਵਰੀਬਡੀ ਦੇयर इज अ डाउट, टेस्ट करो, क्योंकि कई बार 6 to 8 हफ्ते लग जाते पॉजिटिव। TB test should be done. If any of the other members have other symptom, X-ray should be done. Okay. ਜਿਹੜੇ ਕੋਈ ਐਸੇ ਲੋਕ ਨੇ ਜਿਨ੍ਹਾਂ ਕੋਲ ਪੈਸਾ ਨਹੀਂ ਹੈ, ਗਰੀਬ ਨੇ, ਚਾਹੇ ਇੰਡੀਆ 'ਚ ਨੇ ਚਾਹੇ ਇੱਥੇ ਅਨਡਾਕੂਮੈਂਟਡ ਨੇ, ਸੈਨੀਟੋਰੀਅਮ ਅੰਮ੍ਰਿਤਸਰ TB ਸੈਨੀਟੋਰੀਅਮ, one of the very well done cities or governments run free. ਇੱਥੇ ਕਰੋਨਾ ਚੈਸਟ ਕਲੀਨਿਕ ਹੈ ਸਾਡੇ ਕੁਈਨਸ, ਸੇਮ ਬਰੁਕਲਿਨ, USA ਵਿੱਚ ਹਰ ਜਗ੍ਹਾ ਇਹ ਅਵੇਲੇਬਲ ਹੈ। It's freely available because the goal is कि आप स्प्रेड ना करें डिजीज ਨੂੰ, ਇਹਨੂੰ ਕੰਟੇਨ ਕੀਤਾ ਜਾਏ, ਆਲਮੋਸਟ ਇਰੈਡੀਕੇਟ ਕਰੋ। ਵਰਲਡ ਪੋਪੂਲੇਸ਼ਨ ਆਲਮੋਸਟ 9.8 ਮਿਲੀਅਨ ਪੀਪਲ ਹੈਵ ਇਟ ਪੂਰੀ ਦੁਨੀਆ 'ਚ, 98 ਲੱਖ ਲੋਕ ਜਿਹੜੇ ਆ ਹਾਲੇ ਵੀ ਟੀਬੀ ਦੇ ਮਰੀਜ਼ ਆ। ਸੋ ਆਈ ਥਿੰਕ ਥੋੜੀ ਪ੍ਰੀਕਾਸ਼ਨ ਲਿੱਤੀ ਜਾਏ, ਥੋੜਾ ਖਿਆਲ ਕੀਤਾ ਜਾਏ, ਥੋੜਾ ਨਿਊਟ੍ਰੀਸ਼ਨ ਪ੍ਰੋਪਰ ਰੱਖੀ ਜਾਏ, ਤੇ ਇਟਸ ਕਿਉਰੇਬਲ। ਐਂਡ ਪ੍ਰਾਇਮਰੀ ਟੀਬੀ ਇਜ਼ like very small percentage people who are immunocompromised or young. Otherwise mostly ਇਹ ਹੁੰਦਾ ਕਿ ਜੇ let's say ਆਪਾਂ ਜਾ ਰਹੇ ਹਾਂ, ਕਿਸੇ ਨੇ ਖਾਂਸੀ ਕੀਤੀ, ਉਹਨੂੰ TB ਸੀਗੀ, because we are in decent health, ਸਾਡੇ ਬੋਡੀ ਉਹਨੂੰ ਕੰਟੇਨ ਕਰ ਲੈਂਦੀ ਹੈ, ਤੇ ਠੀਕ ਹੈ। late age जब ਆਪਾਂ 60-70 ਜਦੋਂ ਸਾਡੀ ਰੈਜ਼ਿਸਟੈਂਸ ਪੂਰ ਹੋ ਜਾਏ, but diabetes ਹੋ ਜਾਏ, ਵੈਸੇ patient is taking high dose prednisone which is more than 15 milligram per day for 30 days, ਤੇ it can reactivate. Reactivate mostly lungs से होएगी, bones से होएगी, meninges से होएगी, brain layer और kidney. So anywhere where O2 content is high. So these are the when you have TB. So if person gets confusion, suspect it. Bones, pot disease can there. Mostly spine involvement is common. Kidney involvement. Miliary TB is involved, which is hard to diagnose sometimes. So I think याद रखना कि primary TB young age ता हैगी. As countries, mostly 95% cases are reactivation TB. So ਜਿਨ੍ਹਾਂ ਨੂੰ ਪਹਿਲੇ ਬਚਪਨ ਸਪਰੈਸ ਹੋਈ ਸੀ, ਬੋਡੀ ਨੇ ਰਿਐਕਟ ਕੀਤੇ ਸੀ, ਹੁਣ ਬੋਡੀ ਇਜ਼ ਗੈਟਿੰਗ ਪੂਰਰ, ਸੋ ਇਟ ਸ਼ੁੱਡ ਬੀ ਕੰਸੀਡਰਡ ਰੀਐਕਟੀਵੇਸ਼ਨ। ਥੋੜੀ ਪ੍ਰੀਕਾਸ਼ਨ ਲੈਣ ਨਾਲ ਆਈ ਥਿੰਕ ਵੀ ਕੈਨ ਗੈਟ ਰਿਡ ਆਫ। ਸੋ ਸ਼ਾਇਦ ਓਵਰ ਕੌਸ਼ੀਅਸ ਹੋਣਾ ਠੀਕ ਹੈ। ਇੱਕ ਗੱਲ ਜਿਹੜੀ ਬਾਰ-ਬਾਰ ਕਹੀ ਜਾਂਦੀ ਹੈ ਕਿ 30-35 ਸਾਲ ਦੀ ਏਜ ਤੋਂ ਬਾਅਦ ਰੈਗੂਲਰ ਮੈਡੀਕਲ ਚੈੱਕਅਪ ਕਰਾਓ, ਆਈਡੀਅਲੀ ਸਭ ਤੋਂ ਵਧੀਆ ਸੋਲੂਸ਼ਨ ਉਹ ਹੈ। ਐਬਸੋਲੂਟਲੀ। ਓਕੇ, ਤੇ ਇੱਕ ਚੀਜ਼ ਇਹ ਚੀਜ਼ ਕਿਉਂਕਿ ਅਮਰੀਕਾ ਦੇ ਵਿੱਚ ਬਹੁਤ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਹੈਗੀ ਆ, ਇੰਡੀਆ ਦੇ ਵਿੱਚ ਮੈਨੂੰ ਲੱਗਦਾ ਪੰਜਾਬ ਛੱਡ ਦਿਓ ਤੇ ਲਗਭਗ ਹਰ ਏਰੀਆ ਦੇ ਵਿੱਚ ਹੈਗੀ ਆ ਸਿਗਰਟ ਤੇ ਬੀੜੀ ਦਾ ਧੂਆਂ। This is the worst thing. Thank you. I think we'll change the topic coming to
lung cancer, I think ਆਪਾਂ ਡਿਟੇਲ ਉਹਦੀ ਬਾਤ ਕਰਨੀ ਹੈ ਅਗਲੇ ਐਪੀਸੋਡ 'ਚ, ਪਰ ਟੀਵੀ ਦੇ ਉੱਤੇ ਕਿੰਨਾ ਚੀਜ਼ਾਂ ਅਸਰ, ਨਾਲੇ pollution very important. Pollution makes you prone to the lungs to can develop, as I said, bronchitis, asthma. So that makes your airways raw and makes you more prone to get more infection or bacterial or TB or anything. I think pollution plays an important role. Crowding plays a very big role in these places. So ਜਾਂਦੇ ਜੇ ਅਸੀਂ ਹੁਣ ਇਸ ਐਪੀਸੋਡ ਦੇ ਅਸੀਂ ਲੰਗ ਕੈਂਸਰ ਦੀ ਗੱਲ ਡਿਟੇਲ 'ਚ ਕਰਨੀ ਡਾਕਟਰ ਸਾਹਿਬ ਦੇ ਨਾਲ ਐਪੀਸੋਡ ਦੇ ਵਿੱਚ, ਪਰ ਮੈਂ ਜ਼ਰੂਰ ਜਾਣਨਾ ਚਾਹੁੰਦਾ ਕਿ ਇਸ ਵੇਲੇ ਜਾਂਦੇ ਤੁਸੀਂ ਕੀ ਦੱਸੋਗੇ ਦੋਨੋਂ ਮੁਲਕਾਂ ਦੇ ਵਿੱਚ ਬੈਠੇ ਸਾਡੇ, ਇਨਫੈਕਟ ਹਰ ਮੁਲਕ ਦੇ ਵਿੱਚ ਬੈਠੇ, ਕਿਉਂਕਿ ਕੈਨੇਡਾ, UK, ਆਸਟ੍ਰੇਲੀਆ 'ਚ ਵੀ ਲੋਕਾਂ ਨੇ ਇਸ ਚੀਜ਼ ਨੂੰ ਦੇਖਣਾ ਹੈ, ਸਮਝਣ ਦੀ ਕੋਸ਼ਿਸ਼ ਕਰਨ ਕਿ ਜਿਨ੍ਹਾਂ ਦਾ ਵਰਤਾ ਸਾਡੇ ਬਹੁਤ ਸਾਰੇ ਲੋਕ ਟੈਕਸੀਆਂ ਚਲਾਉਂਦੇ ਨੇ, ਸੋ ਰੋਜ਼ਾਨਾ ਨਵਾਂ ਬੰਦਾ ਉਹਨਾਂ ਦੀ ਗੱਡੀ 'ਚ ਬੈਠ ਰਿਹਾ, ਸਾਡੇ ਬਹੁਤ ਸਾਰੇ ਲੋਕ ਦੁਕਾਨਦਾਰੀਆਂ ਕਰਦੇ ਨੇ, ਰੋਜ਼ਾਨਾ ਨਵੇਂ ਲੋਕ ਆ ਰਹੇ ਨੇ, ਟਰੱਕਿੰਗ ਕਰਦੇ ਨੇ, ਨਵੇਂ ਤੋਂ ਨਵੇਂ ਸ਼ਹਿਰ ਦੇ ਵਿੱਚ ਜਾਂਦੇ ਨੇ, ਡਿਫਰੈਂਟ ਏਰੀਆਜ਼ ਦੇ ਵਿੱਚ ਲੋਕਾਂ ਦੇ ਕੋਲ ਖਾਣ ਵਾਸਤੇ ਵੀ ਰੁਕਦੇ ਨੇ, ਗੈਸ ਸਟੇਸ਼ਨ ਤੇ ਵੀ ਰੁਕਦੇ ਨੇ, ਸੋ ਬਹੁਤ ਕੁਝ ਐਸਾ ਹੈ ਜਿਹਦੇ ਪਬਲਿਕ ਇੰਟਰੈਕਸ਼ਨ ਸਾਡੇ ਲੋਕਾਂ ਦੀ ਹੈ, ਬਚਾ ਨਹੀਂ ਹੈ, ਤਾਂ ਕੀ ਧਿਆਨ ਉਹੀ ਹੈ ਕਿ ਜਦੋਂ ਵੀ ਤੁਹਾਨੂੰ ਖਾਂਸੀ ਜਿਹੜੀ ਨਿਕਲੇ ਨਾ ਤੁਹਾਨੂੰ, ਐਂਡ ਯੂ ਡੋਂਟ ਹੈਵ ਐਸਥਮਾ ਔਰ ਕ੍ਰੋਨਿਕ ਬ੍ਰੌਂਕਾਈਟਿਸ, ਤੁਹਾਨੂੰ ਬੁਖਾਰ ਆ ਰਿਹਾ ਜਿਹਦਾ ਕੋਈ ਕਾਰਨ ਨਹੀਂ ਲੱਭ ਰਿਹਾ, ਪਲੀਜ਼ ਗੈਟ yourself tested for tuberculosis by either doing a skin test or chest x-ray, and believe, trust your doctor, ਤੇ ਦਵਾਈ ਪੂਰੀ एंड तक खाओ पूरे 6 महीने, जो डॉक्टर ने 6 महीने किया, ही इज नॉट ट्राइंग टू मेक मनी ऑन यू एट प्रोसेस कंडीज उन्हीं इंडिया वाकन की रोज आके दवाई लो, ही इज गोइंग टू गिव यू मेडिसिन फॉर 30 to 90 days, ताकि जस्ट इंडिया भी ਹੁਣ ਇਹੀ ਹੁੰਦਾ ਆ, गुड, व्हिच इज वेरी इंडिया ਦੇ ਵਿੱਚ ਰੋਜ਼ਾਨਾ ਇਸ ਲਈ ਬੁਲਾਇਆ ਜਾਂਦਾ ਕਿਉਂਕਿ ਲੋਕ ਛੱਡ ਜਾਂਦੇ ਨੇ ਦਵਾਈ, ਪਰ ਮੋਸਟਲੀ ਹੋਈ ਹੈ ਕਿ 4 ਦਿਨ ਬਾਅਦ ਆਉਣਾ ਬੰਦ ਕਰ ਦਿੰਦੇ ਨੇ ਕਿ ਡਾਕਟਰ ਸਾਹਿਬ ਬੁਲਾਏ ਜਾ ਰਹੇ ਨੇ ਪੈਸਿਆਂ ਵਿੱਚ, ਸੋ ਅੱਜ ਸਾਡੇ ਦਿਮਾਗ ਥੋੜਾ ਜਿਹਾ ਸਾਨੂੰ somebody we have to trust in life, again ਆਪਣੇ your own character, your own ethics, पर जरूरी है कि get yourself tested, यानी कि chest x-ray, it's a very simple test, it's not expensive test, TB test is not expensive test, ਜੇ 2 ਟੈਸਟ ਹੋ ਜਾਣ at least you can take care of. Okay, so ਜਾਂਦੇ ਦੁਬਾਰਾ ਚੇਤਾ ਕਰਾ ਦਈਏ, ਇਸ ਇਸ਼ੂ ਨੂੰ ਦੁਬਾਰਾ ਚੱਕਣ ਦੀ ਜ਼ਰੂਰਤ ਇਸ ਲਈ ਪਈ ਹੈ ਕਿਉਂਕਿ ਨਾਰਥ ਅਮਰੀਕਾ ਦੇ ਵਿੱਚ ਵੀ ਦੁਬਾਰਾ ਰਿਸਰਜੈਂਸ ਹੋਈ ਹੈ TB ਦੀ, ਸਿਰਫ ਅਮਰੀਕਾ ਦੇ ਵਿੱਚ ਹੀ 4500 ਤੋਂ 5000 ਕੇਸਿਸ ਦੀ ਗੱਲ ਡਾਕਟਰ ਸਾਹਿਬ ਦੱਸ ਚੁੱਕੇ ਨੇ, ਪਿਛਲੇ 10 ਸਾਲਾਂ ਦੇ ਵਿੱਚ ਲਗਾਤਾਰ ਹਰ ਸਾਲ ਹੋ ਰਿਹਾ ਆ, ਹੁਣ ਉਹ ਸਟੇਬਲ ਹੋਇਆ, ਮੁੱਕਿਆ ਨਹੀਂ ਹੈ, ਸਟੇਬਲ ਹੋਇਆ ਹੈ, ਸੋ ਟ੍ਰੀਟਮੈਂਟ ਲਈ ਹਾਲੇ ਵੀ ਜ਼ੋਰ ਲੱਗ ਰਿਹਾ ਹੈ। ਇੱਕ ਇੰਪੋਰਟੈਂਟ ਚੀਜ਼ ਦੁਬਾਰਾ ਯਾਦ ਕਰਾ ਦਈਏ, ਤੁਹਾਡੇ ਮੱਥੇ ਤੇ ਕੋਈ ਦਾਗ ਨਹੀਂ ਲੱਗ ਰਿਹਾ ਜੇ ਤੁਹਾਨੂੰ ਇਹ ਬਿਮਾਰੀ ਹੋ ਗਈ ਹੈ, ਇਹ ਤੁਹਾਡੀ ਗਲਤੀ ਕਰਕੇ ਨਹੀਂ ਹੋਈ, ਕਿਸੇ ਹੋਰ ਦੀ ਖੰਘ ਕਰਕੇ ਹੋ ਗਈ ਹੈ, ਸੋ ਲੁਕੋ ਨਾ, ਬਚੋ ਨਾ, ਡਰੋ ਨਾ, ਡਾਕਟਰ ਕੋਲ ਜਾਓ ਤੇ ਇਲਾਜ ਕਰਾਓ। 6 ਮਹੀਨੇ ਦਾ ਇਲਾਜ ਹੈ, ਥੋੜੀ ਮੁਸ਼ਕਲ ਜ਼ਰੂਰ ਹੋਏਗੀ, ਥੋੜਾ ਬਹੁਤ ਤੁਹਾਨੂੰ ਦਵਾਈਆਂ ਖਾਣੀਆਂ ਪੈਣੀਆਂ ਨੇ ਡਿਸਪਲਿਨ ਦੇ ਨਾਲ, ਪਰ ਉਹ ਜ਼ਿੰਦਗੀ ਬਚਾਉਣ ਦੇ ਲਈ ਜ਼ਰੂਰੀ ਹੈ, ਸਿਰਫ ਤੁਹਾਡੀ ਨਹੀਂ ਪੂਰੇ ਤੁਹਾਡੇ ਟੱਬਰ ਦੀ। ਸੋ ਯਕੀਨਨ ਉਮੀਦ ਕਰਦਾ ਕਿ ਤੁਸੀਂ ਸਿਰਫ ਜਿਹੜੇ ਦੇਖ ਰਹੇ ਆਪਣੀ ਖਾਤਰ ਨਹੀਂ, ਜਿਹੜੇ ਹੋਰਾਂ ਨੂੰ ਵੀ ਦੱਸਣੀ, ਉਹਨਾਂ ਤੇ ਧਿਆਨ ਦੇਣ ਦੇ ਵਾਸਤੇ ਵਿੱਚ ਇਸ ਇਨਫੋਰਮੇਸ਼ਨ ਨੂੰ use करोगे। डॉक्टर साहब, थैंक यू सो मच, बट स्टिल थैंक you so much for staying here. I want to thank you and thank you PTC for inviting me here to shed some light on important pulmonary. हर मुद्दे पर खट्टर सरकार को कोसते भूपेंद्र हुड्डा। मौजूदा सरकार